ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੇ ਕਿਸਾਨ ਆਗੂਆਂ ਨੂੰ ਇਹ ਲੱਗਦਾ ਹੁੰਦਾ ਸੀ ਵੀ ਯਾਰ ਸਭ ਤੋਂ ਬਿਨਾਂ ਪੈਰ ਹੀ ਨਹੀਂ ਪੱਟਿਆ ਜਾਣਾ, ਆਹ ਨੌਜਵਾਨੀ ਨੂੰ ਦੇਖ ਕੇ, ਆਹ ਬਜ਼ੁਰਗਾਂ ਨੂੰ ਦੇਖ ਕੇ, ਮੈਨੂੰ ਲੱਗਦਾ ਅਕਲ ਠਿਕਾਣੇ ਆ ਜਾਣੀ ਆ ਉਹਨਾਂ ਦੀ। ਉਹਨਾਂ ਨੂੰ ਇਹ ਹੁੰਦਾ ਸੀ ਵੀ ਯਾਰ ਸਾਡੇ ਇੱਕ ਤਰ੍ਹਾਂ ਦੇ ਗੁਲਾਮ ਹੀ ਬਣ ਗਏ ਕਿਸਾਨ, ਤਾਂ ਜਿਵੇਂ ਅਸੀਂ ਕਹਾਂਗੇ ਉਵੇਂ ਹੀ ਹੋਊਗਾ। ਪਰ ਜਥੇਬੰਦੀਆਂ ਤਾਂ ਨੇ ਜੇ ਲੋਕ ਨਾਲ ਨੇ, ਇਕੱਲਾ ਕੋਈ ਲੀਡਰ ਕੁਛ ਨੀ ਕਰ ਸਕਦਾ। ਜਦੋਂ ਅੱਜ ਲੋਕਾਂ ਦੀ ਆਵਾਜ਼ ਆ ਵੀ ਤੁਸੀਂ ਦਿੱਲੀ ਚੱਲੋ, ਤਾਂ ਤੁਸੀਂ ਯਾਰ ਪਿੰਡਾਂ ਚ ਇਕੱਠ ਕਰੀ ਜਾਂਦੇ ਹੋ, ਇੱਥੇ ਰੇਲਾਂ ਰੋਕ ਕੇ ਆਪਾਂ ਕੀ ਕਰ ਲਾਂਗੇ, ਆਪਾਂ ਲੋਕਾਂ ਨੂੰ ਉਹਦੇ ਵਿਰੋਧੀ ਬਣਾਵਾਂਗੇ। ਲੋੜ ਤਾਂ ਉੱਥੇ ਹੈ, ਵਿੱਚ ਕਿਸਾਨ ਆਗੂਆਂ ਦੇ ਬਿਆਨ ਆਉਂਦੇ ਨੇ ਵੀ ਜੇ ਪੱਟਾਂ ਨੁਕਸਾਨ ਹੋ ਅਸੀਂ ਫੇਰ ਜਾਵਾਂਗੇ। ਜਦੋਂ ਪੱਟਾਂ ਨੁਕਸਾਨ ਹੋ ਗਿਆ ਫਿਰ ਤੁਹਾਡੇ ਤੋਂ ਕਰਾਉਣਾ ਕੀ ਆ ਉੱਥੇ? ਪੱਟਾਂ ਨੁਕਸਾਨ ਜਦੋਂ ਹੋ ਗਿਆ ਤਾਂ ਤੁਹਾਡੇ ਤੋਂ ਕਰਾਉਣਾ ਕੀ ਆ? ਅਸਲ ਦੇ ਵਿੱਚ ਉਹ ਸਮੇਂ ਜਿਵੇਂ ਦੀਪ ਸਿੱਧੂ ਕਹਿੰਦਾ ਹੁੰਦਾ ਸੀ ਵੀ ਕਲਾ ਵਰਤਣੀ ਹੈ। ਅੱਜ ਮੈਨੂੰ ਲੱਗਦਾ ਕੋਈ ਇੱਥੇ ਜਥੇਬੰਦੀ ਦਾ ਮਸਲਾ ਨੀ, ਕੋਈ ਆਗੂਆਂ ਵਾਲਾ ਮਸਲਾ ਨੀ, ਅੱਜ ਕਲਾ ਵਰਤ ਰਹੀ। ਅੱਜ ਨੌਜਵਾਨ ਤੁਸੀਂ ਦੇਖੋ ਆਪ ਮੁਹਾਰੇ ਕੀ ਕਰਦੇ ਫਿਰਦੇ ਹੋ, ਇਹ ਗੱਲਾਂ ਦਾ ਮਤਲਬ ਕੀ ਹੈ? ਮੈਂ ਇੱਕ ਨਾਲ ਇੱਕ ਛੋਟੀ ਜਿਹੀ ਗੱਲ ਹੋਰ ਦੱਸਦਾ। ਜਿਹੜੀ ਜੀਰੇ ਫੈਕਟਰੀ ਲੱਗੀ ਹੋਈ ਸੀ ਸਾਡੇ ਜਹਾਂਗੀਰ ਪਿੰਡ, ਉਹ ਫੈਕਟਰੀ ਲੱਗ ਰਹੀ ਹੈ। ਸਾਰੇ ਕਿਸਾਨ ਆਗੂਆਂ ਨੂੰ ਮੈਂ ਮਿੰਟਾਂ ਕਰ ਚੁੱਕਿਆ, ਵੀਡੀਓ ਪਈਆਂ ਨੇ, ਜਵਾਬ ਪਤਾ ਕੀ ਦਿੰਦੇ ਨੇ? ਤੁਸੀਂ ਕਹਿੰਦੇ ਬਹਿ ਜਾਓ, ਜਦੋਂ ਤੁਹਾਡਾ ਸੰਘਰਸ਼ ਚੱਲ ਪਿਆ ਤੁਹਾਡੇ ਨਾਲ ਆ ਕੇ ਬਹਿ ਜਾਂਗੇ। ਯਾਰ ਜਦੋਂ ਲੋਕ ਹੀ ਜੁੜ ਕੇ ਫਿਰ ਤੁਹਾਡੇ ਤੋਂ ਕਰਾਉਣਾ ਕੀ ਆ? ਕਿਸਾਨ ਆਗੂਆਂ ਨੇ ਖੁਦ ਸਹਿਮਤੀ ਦਿੱਤੀ ਆ ਉਹਨੂੰ, ਤੇ ਜਦੋਂ ਗੱਲ ਕਰਦੇ ਹਾਂ ਪਤਾ ਹੀ ਕਹਿੰਦੇ ਨੇ, ਅਸੀਂ ਕਹਿੰਦੇ ਤੋਪਾ ਧਰਤੀ ਚੋਂ ਪਾਣੀ ਦਾ ਨੀ ਕੱਢਣ ਦਿੰਦੇ। ਜਦੋਂ ਇੱਕ ਫੈਕਟਰੀ ਲੱਗ ਗਈ, ਚਾਰ ਦੀਵਾਰੀ ਹੋ ਗਈ, ਯਾਰ ਕਿਹਦੀ ਹਿੰਮਤ ਉਹਦੇ ਅੰਦਰ ਵੜ ਜੂਗਾ? ਅੱਜ ਕੋਈ ਕੁਝ ਨੀ ਬੋਲ ਰਿਹਾ ਉੱਥੇ ਬਾਈ, ਗਊਆਂ ਦੇ ਹੱਥੇ ਚੱਲ ਗਏ ਬਾਈ। ਬਾਈ ਉਹ ਤਾਂ ਚੱਲ ਹਟਿਆ, ਤੁਸੀਂ ਇਹ ਦੇਖਿਓ ਵੀ ਪਾਣੀ ਪੀਣ ਨੂੰ ਨੀ ਮਿਲਣਾ। ਜਦੋਂ ਆਪਣੇ ਜਿਹੜੇ ਜ਼ਿਲ੍ਹੇ ਨੇ ਮਾਲਵੇ ਦੇ, ਇਹ ਰੈੱਡ ਜ਼ੋਨ ਚ ਨੇ, ਇੱਥੇ ਬੋਰ ਲੱਗ ਨੀ ਸਕਦਾ, ਤਾਂ ਯਾਰ ਉੱਥੇ 7 ਬੋਰ ਲੱਗ ਗਏ ਫੈਕਟਰੀ ਦੇ ਵਿੱਚ। ਰਿਵਰਸ ਬੋਰਿੰਗ ਹੋ ਕੇ ਧਰਤੀ ਚ ਪਾਣੀ ਪੈਣਾ, 60,000 ਲੀਟਰ ਇੱਕ ਘੰਟੇ ਚ ਪਾਣੀ ਨਿਕਲਣਾ ਵੀਰੋ, 60,000 ਲੀਟਰ ਇੱਕ ਘੰਟੇ ਚ, ਤੇ 2960 ਲੀਟਰ ਪਾਣੀ ਇੱਕ ਲੀਟਰ ਇਥੇਨੋਲ ਬਣਾਉਣ ਤੇ ਲੱਗਣਾ, ਉੱਥੇ ਇਥੇਨੋਲ ਬਣਨਾ, ਤੇ 2969 ਲੀਟਰ ਪਾਣੀ ਮੈਨੂੰ ਦੱਸੋ ਕਿੱਥੇ ਟਿਕਾਣੇ ਲਾਉਣਗੇ? ਉਹ ਧਰਤੀ ਜੀ ਪਾਉਣਗੇ, ਗੰਦਾ ਬਣਾਉਣਗੇ, ਕੈਂਸਰ ਫੈਲਣਾ, ਪੀਣ ਨੂੰ ਪਾਣੀ ਨੀ ਮਿਲਣਾ। ਤੇ ਇਹ ਕਿਸਾਨ ਆਗੂ ਮੂਹਰੇ ਅਸੀਂ ਮਿੰਟਾਂ ਕਰ ਰਹੇ ਤਾਂ ਜਮਾ ਨੀ ਤੁਰੇ ਯਾਰ, ਸਮਝੌਤੇ ਕਰੀ ਬੈਠੇ ਨੇ। ਜੇ ਕੋਈ ਨੌਜਵਾਨ ਬੋਲਦਾ ਹੈ ਤਾਂ ਸਾਡੇ ਮਿੱਤਰਾਂ ਨੂੰ ਕਹਿੰਦੇ ਉਹ ਜੱਸਾ ਜੁੱਸਾ ਜਿਹਾ ਬੋਲਦਾ ਫਿਰਦਾ। ਕਿਸਾਨ ਆਗੂ ਕਹਿੰਦੇ ਨੇ ਬਈ ਕਿਸਾਨ ਆਗੂਆਂ ਨੂੰ ਕੀ ਦੁੱਖ ਯਾਰ ਇਸ ਚੀਜ਼ ਦਾ? ਉਹਨਾਂ ਨੇ ਤਾਂ ਕਹਿਣਾ ਵੀ ਸਾਡੇ ਨੌਜਵਾਨ ਬੋਲਦੇ ਨੇ ਭਾਈ ਸਾਹਿਬ ਅਸੀਂ ਨਾਲ ਤੁਰੋ, ਠੀਕ ਹੈ ਨਾ? ਤੁਹਾਨੂੰ ਸਾਡੇ ਤੋਂ ਐਲਰਜੀ ਕੀ? ਸਾਨੂੰ ਦੱਸੋ ਨੌਜਵਾਨ ਤੋਂ ਚਿੱਟੀ ਦਾੜੀ ਨੂੰ ਐਲਰਜੀ ਕੀ ਹੋ ਗਈ? ਤੁਸੀਂ ਸਾਡਾ ਮਾਰਗਦਰਸ਼ਨ ਕਰੋ, ਸਾਨੂੰ ਦੱਸੋ ਵੀ ਘੋਲ ਕਿਵੇਂ ਲੜੇ ਜਾਂਦੇ ਨੇ? ਅਸੀਂ ਨਾਲ ਤੁਰੀਏ, ਅਸੀਂ ਘੋਲ ਲੜਨੇ ਸਿੱਖੀਏ, ਅਸੀਂ ਜਿਹੜਾ ਸਾਡਾ ਜੋਸ਼ ਹੈ ਇਹਨੂੰ ਹੌਲੀ ਹੌਲੀ ਕੰਟਰੋਲ ਕਰਕੇ ਹੋਸ਼ ਚ ਬਦਲੀਏ। ਯਾਰ ਤੁਸੀਂ ਤਾਂ ਸਭ ਤੋਂ ਪਹਿਲਾਂ ਹੁੰਦੇ ਹੋ ਭੜਕੇ ਹੋਏ ਨੌਜਵਾਨ ਦੱਸਦੇ ਹੋ ਜਿਨ੍ਹਾਂ ਨੇ ਲੱਖਾਂ ਰੁਪਇਆ ਲਾ ਦਿੱਤਾ ਧਰਨੇ ਚ, ਟਰੈਕਟਰ ਬਣਾ ਲਏ, ਤੇਲ ਹੂਬਲੇ ਪਰਚੇ ਕਰਾ ਲਿਆ, ਜੋ ਭਟਕੇ ਹੋਏ ਹੋਗੇ ਜਦੋਂ ਫੰਡ ਦੇਣਾ ਨੇ ਉਦੋਂ ਭਟਕੇ ਹੋਏ ਕਿਉਂ ਨੀ? ਉਦੋਂ ਵੀ ਕਿਹਾ ਕਰੋ, ਇਹ ਤਾਂ ਘਰੋਂ ਭਟਕੇ ਹੋਏ ਨੇ ਫੰਡ ਦੇਣ ਆ ਗਏ, ਘਰ ਦਾ ਪੈਸਾ ਬਰਬਾਦ ਕਰਨ ਆ ਗਏ, ਕਿਹਾ ਕਰੋ ਫਿਰ? ਨੌਜਵਾਨ ਦੱਸ ਰਹੇ ਨੇ ਉਹ ਫੋਟੋ ਫੋਟੋ ਦੀਆਂ ਦਾੜੀਆਂ ਵਾਲੇ ਤਾਂ ਨਸ਼ੇੜੀ ਹੋ ਗਏ, ਤੁਸੀਂ ਜਿਹੜੇ ਖਤ ਕੱਢ ਕੇ ਰੱਖਦੇ ਹੋ ਤੁਸੀਂ ਪੰਥਕ ਹੋ ਗਏ, ਤੁਸੀਂ ਨਾਰਾ ਵੀ ਨੀ ਲਾ ਸਕਦੇ ਯਾਰ ਗੁਰੂ ਸਾਹਿਬ ਦਾ ਬਖਸ਼ਿਆ ਹੋਇਆ, ਤੁਸੀਂ ਕੀ ਹੁਣ ਦੱਸੋ ਤੁਹਾਡਾ ਕੋਈ ਧਰਮ ਨੀ, ਦੀਨ ਨੀ, ਮਾਨ ਨੀ?
ਸਾਡੇ ਪਿੰਡ ਦੇ ਵਿਚ ਬਈ ਇਹਨਾਂ ਨੇ ਨਸ਼ਾ ਰੋਕੂ ਰੈਲੀ ਕੱਢੀ ਸੀ ਸਾਡੇ ਪਿੰਡ ਦੇ ਵਿਚ ਨਿਰਲਵੇ ਮੱਖਣ ਪ੍ਰਧਾਨ ਦੀ ਰਿਕਾਰਡਿੰਗ ਵੀ ਪਈ ਆ ਮੈਂ ਉਹਨੂੰ ਫੋਨ ਕਰਕੇ ਦੱਸਿਆ ਮਹਾਂ ਯਾਰ ਆਪਣੇ ਪਿੰਡ ਦੇ ਵਿਚ ਸਿਗਨੇਚਰ ਤੇ ਪ੍ਰੈਗਾ ਵਿਖਰੇ ਨੇ ਜੋ ਕਿ ਨੌਜਵਾਨੀ ਨੇ ਬੱਚੇ ਨੀ ਪੈਦਾ ਕਰਨੇ ਯਾਰ ਨੌਵੀਂ ਅੱਠਵੀਂ ਵਾਲੇ ਉਹਦੇ ਕੋਲ ਸਕੂਲ ਆ ਉਹ ਖਾ ਰਹੇ ਨੇ ਠੀਕ ਆ ਚਿੱਟਾ ਸਾਡੇ ਪਿੰਡ ਦੇ ਵਿਚ ਵਿਖਰਿਆ ਉਹ ਬੰਦੇ ਦਾ ਮੈਨੂੰ ਪਤਾ ਕੀ ਜਵਾਬ ਆ ਗਿਆ ਕਹਿੰਦਾ ਤੁਸੀਂ ਕਮੇਟੀ ਬਣਾਓ ਅਸੀਂ ਨੇ ਕਿਹਾ ਵੀ ਫਿਰ ਤੁਸੀਂ ਕਾਹਦੇ ਵਾਸਤੇ ਪੈਸੇ ਲੈਂਦੇ ਹੋ ਸਾਤੋਂ ਤੁਸੀਂ ਕਿਉਂ ਖਰਚਾ ਪਾਉਂਦੇ ਹੋ ਸਾਡੇ ਤੇ ਰੈਲੀਆਂ ਦਾ ਕਾਹਦੇ ਵਾਸਤੇ ਖਰਚਾ ਪਾਉਂਦੇ ਹੋ ਇਹ ਤਾਂ ਇਕੱਲੇ ਪੰਜਾਬ ਨੂੰ ਖਾਣ ਵਾਸਤੇ ਹੋ ਗਏ ਬਾਈ ਕੱਲ ਇਹ ਤੂੰ ਇਹ ਮੰਨ ਲਾ ਡਾਂਗਾ ਮਾਰਨ ਤੱਕ ਆਏ ਸਾਡੇ ਡਾਂਗਾ ਮਾਰਨ ਤੱਕ ਆਏ ਬਾਈ ਮੈਂ ਆਪਣੇ ਸ਼ੇਰੋਂ ਪਿੰਡ ਦੀ ਗੱਲ ਕਰਦਾ ਤੇ ਆਪਣੇ ਉਹ ਤਾਂ ਇਹ ਜਗਾਰਾ ਨੀ ਲਾਉਂਦੇ ਮੰਨਦੇ ਹੋ ਇਹ ਤਾਂ ਲਾਉਂਦੇ ਨੀ ਤੇ ਗੁਰੂ ਘਰਾਂ ਚ ਬਾਈ ਡੇਢ ਡੇਢ ਘੰਟਾ ਗੁਰੂ ਗ੍ਰੰਥ ਸਾਹਿਬ ਕੋਲ ਬਹਿ ਕੇ ਸਪੀਚਾਂ ਦਿੰਦੇ ਨੇ ਆਪਣੇ ਭੋਗ ਤੇ ਬੰਦ ਕੀਤੀਆਂ ਹੋਈਆਂ ਨੇ ਕੋਈ ਮਿਨਿਸਟਰ ਆ ਜੇ ਕੋਈ ਮੁੱਖ ਮੰਤਰੀ ਆ ਜੇ ਆਪਣੇ ਗੁਰੂ ਘਰ ਚ ਆਪਾਂ ਮੈਕ ਨੀ ਫੜਾਉਂਦੇ ਠੀਕ ਆ ਬੇਨਤੀ ਕਰ ਲੋ ਫਲਾਣੇ ਸਮੇਂ ਇਕੱਠਾ ਹੈ ਪਰ ਆ ਗੁਰੂ ਗ੍ਰੰਥ ਸਾਹਿਬ ਸਾਹਮਣੇ ਸਪੀਚਾਂ ਬਈ ਚੰਗੀਆਂ ਨੀ ਲੱਗਦੀਆਂ ਇਹ ਆਪਣੇ ਪਿੰਡ ਦਾ ਮਸਲਾ ਬਹੁਤ ਵੱਡਾ ਹੈ ਅੱਠ ਨੇ ਡੇਢ ਡੇਢ ਘੰਟਾ ਮੈਕ ਨੀ ਛੱਡਦੇ ਕੋਈ ਸਟੇਜ ਥੋੜੀ ਆ ਉਹ ਆਪਣੇ ਬੰਦ ਕੀਤਾ ਹੋਇਆ ਬਾਈ ਇਹ ਚੀਜ਼ ਤੇ ਗੌਰ ਕਰਿਓ ਇਹਨੂੰ ਬਾਈ ਇਹ ਵੀ ਕਰਾਂਗੇ ਤੇ ਬਾਕੀ ਅਸੀਂ ਤਾਂ ਇਹੀ ਕਹਿੰਦੇ ਆ ਜਿਹੜੀਆਂ ਜੁਨੀਆਂ ਨਾ ਬਾਈ ਦਿੱਲੀ ਜਾ ਰਹੀਆਂ ਨੇ ਉਹ ਸਰਦਾਰ ਨੇ ਜਿਹੜੇ ਪੂਰੇ ਨੇ ਉਹ ਗਦਾਰ ਨੇ ਠੀਕ ਆ ਤੇ ਇਦੂ ਬਾਅਦ ਬਾਈ ਅਸੀਂ ਇੱਕ ਗੱਲ ਹੋਰ ਮੇਰੇ ਯਾਦ ਕਰਾਈ ਭਰਾ ਨੇ ਅੰਮ੍ਰਿਤਧਾਰੀ ਨੌਜਵਾਨ ਜਿਹੜੇ ਕਹਿੰਦੇ ਸੀ ਅੜਦੇ ਸੀ ਕੁਲਦੀਪ ਸਿੱਧੂ ਦੇ ਹੱਕ ਚ ਬੋਲਦਾ ਸੀ ਕਿਸੇ ਨਿਸ਼ਾਨ ਚਲਾਉਂਦੇ ਸੀ ਅੰਮ੍ਰਿਤਧਾਰੀ ਨੌਜਵਾਨਾਂ ਨੂੰ ਛੋਕਰੇ ਦੱਸਦੇ ਸੀ ਮੰਡੀਰ ਦੱਸਦੇ ਨੇ ਕੀ ਗੱਲ ਯਾਰ ਅੰਮ੍ਰਿਤਧਾਰੀ ਮੰਡੀਰ ਹੋ ਗਈ ਅੱਜ ਫਿਰ ਡੀਕ ਰਹੇ ਨੇ ਲੋਕ ਦੀਪ ਸਿੱਧੂ ਨੂੰ ਇਹਨਾਂ ਨੇ ਗਦਾਰ ਕਿਹਾ ਸੀ ਅੱਜ ਜੁੱਤੀਆਂ ਦੇਖੋ ਕਿਵੇਂ ਖਾ ਰਹੇ ਨੇ ਠੀਕ ਹੈ ਉਹ ਬੰਦਾ ਅਗਵਾਈ ਕੀਤੀ ਬਾਰਡਰਾਂ ਦੇ ਉੱਪਰ ਬੈਰੀਗੇਡ ਤੋੜੇ ਨੌਜਵਾਨਾਂ ਨੇ ਨਾ ਲੱਗੇ ਡੇਢ ਸੌ ਦੇਸ਼ਾਂ ਦੇ ਬਾਈ ਨੇ ਦੱਸਿਆ ਗੁਰੂ ਘਰਾਂ ਨੇ ਸ਼ਹੀਦ ਕਰਾਰ ਦਿੱਤਾ ਉਹਨੂੰ ਤੇ ਇਹ ਅੱਜ ਤੱਕ ਗਦਾਰ ਸਰਟੀਫਿਕੇਟ ਮੰਡੀ ਜਾਂਦੇ ਨੇ ਕੌਣ ਨੇ ਇਹ ਆ ਪੰਜ ਸੱਤਵੇਂ ਬਲੋਕਰ ਨੂੰ ਵੀ ਕਹਿਣਾ ਯਾਰ ਮੈਨੂੰ ਕੋਈ ਚੱਕਰ ਨੀ ਆਪਣਾ ਕੋਈ ਏਡਾ ਭਾਈਚਾਰਾ ਨੀ ਇਹਨਾਂ ਨਾਲ ਕੁੱਤੀ ਸੂਈ ਹੋਵੇ ਬਿੱਲੀ ਸੂਈ ਹੋਵੇ ਲਾਈਵ ਹੋ ਕੇ ਖੜ ਜਾਂਦੇ ਨੇ ਆ ਦੇਖੀ ਨੇ ਵੀਡੀਓ ਉਹਨਾਂ ਦੀਆਂ ਪੰਜ ਸੱਤ ਦਿਨਾਂ ਦੇ ਵਿੱਚ ਤੁਸੀਂ ਜਿਹੜਾ ਦੀਪ ਸਿੱਧੂ ਨੂੰ ਗਦਾਰ ਸਰਟੀਫਿਕੇਟ ਦਿੰਦੇ ਸੀਗੇ ਠੀਕ ਆ ਹੁਣ ਬਈ ਕਦੇ ਖੁੱਟਾਂ ਚ ਵੜ ਕੇ ਸਰਕਾਰੀ ਬੰਦੇ ਨੇ ਉਹ ਕਦੇ ਤਾਂ ਕਿਸੇ ਮੰਤਰੀ ਨਾਲ ਵੀਡੀਓ ਪਾਉਂਦੇ ਨੇ ਉਹ ਕਦੇ ਕਿਸੇ ਨਾਲ ਹੁਣ ਕਿੱਥੇ ਨੇ ਉਹ ਕਿਸਾਨਾਂ ਦੇ ਸਿਰੋਂ ਤੋਂ ਚੱਲੇ ਹੋਏ ਨੇ ਜਿਵੇਂ ਕਿ ਬਈ ਸਾਡੇ ਪਿੰਡ ਵਾਲਾ ਜਿਹੜਾ ਮੱਟਾ ਨੂੰ ਤਾਂ ਉਹਨੇ ਗਦਾਰ ਦਾ ਸਰਟੀਫਿਕੇਟ ਦਿੱਤਾ ਹਨਾ ਤੁਸੀਂ ਇਹ ਮੰਨ ਲਓ ਗਦਾਰ ਦਾ ਸਰਟੀਫਿਕੇਟ ਦੇ ਕੇ ਉਹਦਾ ਕੀ ਦੇਣਾ ਸਾਡੇ ਪਿੰਡ ਨੂੰ ਕੀ ਦੇਣਾ ਮੈਂ ਯਾਰ ਦੱਸ ਨਹੀਂ ਸਕਦਾ ਵੀ ਤੁਸੀਂ ਇਹ ਮੰਨ ਲਓ ਮੈਂ ਜਿਹਨੂੰ ਕਹਿਣਾ ਉਹਨਾਂ ਸਾਡੇ ਦੇ ਵਿੱਚ ਬਹੁਤ ਕਮੀਆਂ ਹੋਣਗੀਆਂ ਅਸੀਂ ਐਂ ਨਹੀਂ ਕਹਿੰਦੇ ਹੈਗੇ ਵੀ ਬਾਈ ਅਸੀਂ ਸੱਚੇ ਹਾਂ ਪਰ ਅਸੀਂ ਬਾਈ ਕਿਤੇ ਅੱਜ ਤੱਕ ਕਿਸੇ ਧੀ ਭੈਣ ਦਾ ਲਾਂਭਾ ਨਹੀਂ ਆਇਆ ਹਾਂ
ਪਰ ਇਹ ਉਹ ਚੀਜ਼ਾਂ ਦੇ ਉੱਤੇ ਸਾਡੇ ਨਾਲ ਜਦੋਂ ਮਰਜ਼ੀ ਬੈਠ ਕੇ ਡਿਬੇਟ ਕਰ ਲੈਣ। ਇਹ ਜਿਹੜੀ ਆਹ ਨੌਜਵਾਨੀ ਖੜੀ ਆ, ਇਹ ਦੀਪ ਸਿੱਧੂ ਦਾ ਜਾਗ ਲਾਇਆ ਹੋਇਆ, ਦੀਪ ਸਿੱਧੂ ਦਾ ਜਾਗ ਲਾਇਆ ਹੋਇਆ। ਇਹੀ ਸ਼ੇਰੋਂ ਪਿੰਡ ਨੇ ਭਾਨੇ ਸਿੱਧੂ ਦਾ ਜਿੱਥੇ ਤਿੰਨ ਤਰੀਕ ਦਾ ਕੱਟ ਸੀ ਉਦੋਂ ਇਹ ਬਲੌਗਰ ਕਿੱਥੇ ਸੀ? ਤਿੰਨ ਤਰੀਕ ਵਾਲਾ ਦੇ ਕੱਠ ਵਾਲਾ ਦਿਨ ਸਾਰਿਆਂ ਤੋਂ ਪਹਿਲਾਂ ਟੈਕਸ 3600 ਬੋਰਡ ਅਸੀਂ ਵੀ ਆ ਕੇ ਜਾਣ ਲਾਇਆ ਸੀ ਲੋੜ ਦਿੱਤੇ। ਭਾਨੇ ਸਿੱਧੂ ਵਾਲਾ ਕਿੱਡਾ ਕੱਠ ਹੋ ਗਿਆ, ਕਿੰਨੇ ਲੋਕ ਜਾ ਕੇ ਸੁਣਦਾ ਇਹੋ ਜਿਹੇ ਪੁੱਟੀ ਹੋਈ ਹੋਵੇ ਉਹ ਵੀ ਦਿਖਾਉਂਦੇ ਨੇ, ਬਿੱਲੀ ਦਾ ਗਲੂ ਹੋਣਾ ਵੀ ਦਿਖਾਉਂਦੇ ਨੇ, ਮੱਝ ਨੂੰ ਰੋਟੀ ਚਾਰਨੀ ਹੈ ਉਹ ਵੀ ਇਹ ਲਾਈਵ ਹੋ ਕੇ ਚਾਰਦੇ ਨੇ। ਭਾਨੇ ਸਿੱਧੂ ਵਾਲਾ ਕਿੱਡਾ ਮਰਦਾ ਸੀ, ਕਿਉਂ ਨੀ ਬੋਲਦਾ? ਇਹ ਸਰਕਾਰੀ ਨੇ ਜਿਹੜਾ ਵੀ ਇਹ ਬਲੌਗਰ ਸਰਕਾਰੀ ਨੇ ਪਿੰਡ ਦੇ ਵੀ ਬਾਈਕਾਟ ਕਰੋ, ਜਿਹੜੇ ਸਾਡੇ ਹੱਕ ਚ ਨੀ ਬੋਲ ਸਕਦੇ ਯਾਰ। ਸਾਡੇ ਯੋਧਿਆਂ ਨੂੰ ਇਹ ਗਦਾਰ ਦੱਸਦੇ ਨੇ, ਇਹਨਾਂ ਤੋਂ ਕਰਾਉਣਾ ਕੀ ਆ? ਤੁਸੀਂ ਕੁੱਤਿਆਂ ਬਿੱਲੀਆਂ ਸੂਈਆਂ ਦਿਖਾ ਸਕਦੇ ਨੇ, ਪਰ ਇਹ ਭਾਨੇ ਸਿੱਧੂ ਆ ਕੱਠੇ ਦਿਖਾ ਨੀ ਸਕਦੇ, ਉੱਥੇ ਜਾ ਕੇ ਇਹ ਬੋਲ ਨੀ ਸਕਦੇ, ਲੀਡਰਾਂ ਦੇ ਪੈਰਾਂ 'ਚ ਇਹ ਬਹਿ ਸਕਦੇ ਨੇ। ਬਾਕੀ ਚਲੋ, ਬੜੀਆਂ ਦਿਲ 'ਚ ਤਮੰਨਾ ਹੁੰਦੀ ਆ ਬੋਲਣ ਦੀ, ਬਲਬਲੇ ਆਉਂਦੇ ਨੇ ਯਾਰ, ਗੁੱਸਾ ਆਉਂਦਾ, ਪਰ ਇੰਨਾ ਸਮਾਂ ਨਹੀਂ ਆ ਭਰਾ, ਬਾਕੀ ਗੱਲਬਾਤ ਕਰਨਗੇ।